सुखदेव सिंह ढींसा ने प्रकाश सिंह बादल तो बाद मैं सब तो सीनियर लीडर सुखदेव सिंह ढींसा ने यह कहा सुखबीर बादल की तानाशाही करके श्रोमणी अकाली दल की बुनियाद खत्म हुई गठजोड़ दियां सारियां गल्लां बेबुनियाद सन जदों तक एसजीपीसी हथ उदों तक ही श्रोमणी अकाली दल का वजूद है। सुखदेव सिंह ढींसा का वड्डा बयान सामने आया है। उन्होंने कहा है कि पीएम सुखबीर बादल नू श्रोमणी अकाली दल का वारिस नहीं मनते। मैं सब तो सीनियर हाँ सरदार बादल तो बाद ते सब तो सीनियर होने के नाते उन्होंने अपनी दावेदारी ठोकी है। उन्होंने कहा है कि मैं असल वारिस हाँ गठजोड़ दियां सारियां गल्लां बेबुनियाद ने और सुखबीर बादल नू पीएम श्रोमणी अकाली दल का वारिस नहीं मनते। पर सुखदेव सिंह ढींसा तो यह कह रहे हैं, पर इस तो पहला जेकर गल करिए एनडीए की मीटिंग की जिस दे विच खुद प्रधानमंत्री ने कहा सी दो नावों का उन्होंने जिक्र किया सी, दो सीनियर लीडर्स का उन्होंने जिक्र किया सी, मरहूम बाला साहेब ठाकरे का जिक्र किया सी और मरहूम सरदार प्रकाश सिंह बादल का जिक्र उन्होंने किया सी। उन्होंने कहा सी कि इन्हां दोवां की अगली जनरेशन इस मीटिंग दे विच नहीं है, एनडीए की इस मीटिंग दे विच नहीं है। इस नूं लैके पीएम ने हालांकि अपनी तकरीर दे विच उन्होंने इसका जिक्र किया पर इशारा किस पासे सी ये अपने आप ही समझण वाली गल है। पूरे का पूरा सिनैरियो जिहड़ा हैगा जदों विरोधी धिरां इकट्ठियां हो रही ने जदों इंडिया नाल दा गठजोड़ तैयार होया है और इस सब दे विचाले एनडीए की मीटिंग हुई, उस एनडीए की मीटिंग दे विच श्रोमणी अकाली दल दे लीडर मौजूद नहीं सन। श्रोमणी अकाली दल संयुक्त दे लीडर सुखदेव सिंह ढींसा एनडीए का हिस्सा अपने आप नूं मनदे ने, वो दावा करते हैं उत्थे मौजूद सीगे और वो कहते हैं उन्होंने अज वड्डा दावा कर दिता है कि पीएम सुखबीर सिंह बादल नूं श्रोमणी अकाली दल का वारिस नहीं मनदे। ये बयान दिता गया है सुखदेव सिंह ढींसा दे वल्लों सीनियर लीडर ने ते उन्हां दे वल्लों ये दावेदारी की गई है कि सुखबीर नूं पीएम श्रोमणी अकाली दल का वारिस नहीं मनते, पीएम सानू मनते ने श्रोमणी अकाली दल का असली वारिस। दोवें बयान नाल दी नाल ने एक सुखबीर सिंह बादल दी इसनों यह कह लिया जाए कि प्रधानगी लैके और जिससे लगातार सुखदेव सिंह ढींसा सवाल चुकते रहे ने और दूजा अपनी दावेदारी उन्होंने नाल दी नाल ठोक दिती है। उन्होंने कहा कि पीएम सानू मनते ने श्रोमणी अकाली दल का असल वारिस। तो मेरे सहयोगी अमन भारद्वाज ने गल की सी सुखदेव सिंह ढींसा होर की कुछ गलबात हुई है कि कुछ सवाल जवाब हुए ने ये थोड़ा सुनाने पहला। इस वेले साढ़े नाल सुखदेव सिंह ढींसा जी जुड़ चुके हैं। ढींसा साहब प्रधानमंत्री उन्होंने अकाली दल संयुक्त की जिक्र करते हुए तुहाडा जिक्र किया है कि असली वारिस साढ़े नाल ने, इसने सीधे तौर पर मायने की ने और तुसी किवें देखते हो इसनों, क्योंकि प्रधानमंत्री उन्हों का कहना तुसी उस मीटिंग च सीगे उत्थे अकाली दल जो बादल हैगा अकाली दल वह नहीं सीगा, तो ये मायने की ने इस चीज़ के? मैंने तो यही है भी मैं सब के नाल ही सी, तुम्हें पता ही है और सब तो नेड़े मैं सी, नंबर दो मैं ही सी जी, वो तो हिसाब नाल ही उन्होंने कहा होना है। दूसरा ये भी जी कि जो अकाली दल दूसरा हैगा है वो उस मीटिंग का पार्ट नहीं सी जी, ये पता लग सके क्यों पार्ट नहीं सी? वो तो पार्टी वो तो है ही नहीं, बुलाई नहीं सी उन्होंने तो। पर अलायंस था जी जदों जदों 2019 बीच अलायंस टूटे उस तो पहला था ओ अलायंस च सीगे एनडीए दा पार्ट सी, मैं भी विच सी उदों। ते ए ए किवें कहा जा सकदा कि असली वारिस हुण नाल ने, क्या ओ वारिस नहीं मंदे सुखबीर बादल उन्हां नूं या बलविंदर सिंह भुंदड़ उस च है, सिकंदर सिंह मलूका है, मतलब कई अजिहे सीनियर लीडर ने उन्हां नूं क्या ओ वारिस नहीं मंदे अकाली दल दा? ए तां हुण ओही जवाब दे सकदे आ, मैं की कह सकदा। अच्छा कहा की सी जी, क्योंकि कई लोगों को पता नहीं है कि कहा की सी या क्लैरिटी नहीं है जी, तो एक बार तुम जरूर दस दो कि गल हुई की सी जी? नहीं गल नहीं कोई, उन्होंने बोलदे अपनी स्पीच कहता सी कि जेडे ढींसा साहब बैठे ने अकाली दल के वारिस यही ने असली जी बाल साहब दे जी, यही गल कही सी उन्होंने। मतलब तुसी भी मानते हो जी कि सुखबीर बादल होनी या बाकी लीडरशिप जी अकाली दल बादल च वो वारिस नहीं है? नहीं वो तो उन्हां दी उससे है, मैंने तो मेरे नाल कोई सलाह करके थोड़ा कहा सी उन्होंने। हाँ जी उन्होंने अपने आप ही कहा सी।
ਨਹੀਂ ਪਰ ਉਹਨਾਂ ਦਾ ਕਹਿਣਾ ਮਤਲਬ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਵਾਜਿਬ ਹੈ ਕਹਿਣਾ ਜੀ ਕਿ ਵਾਰਿਸ ਨਹੀਂ ਹੈ ਔਰ ਕਿਉਂ ਵਾਜਿਬ ਹੈ ਮਤਲਬ ਤੁਸੀਂ ਵੀ ਕਿਉਂਕਿ ਇਸ 'ਤੇ ਇੱਕ ਕਲੀਅਰ ਸਟੇਟਮੈਂਟ ਦਿੰਦੇ ਰਹੇ ਹੋ ਕਿ ਉਹ ਅਕਾਲੀ ਦਲ ਅੱਜ ਉਹ ਨਹੀਂ ਰਿਹਾ ਇਹ ਚੀਜ਼ਾਂ 'ਤੇ ਤੁਸੀਂ ਵੀ ਕਹਿੰਦੇ ਰਹੇ ਹੋ ਤਾਂ ਤੁਹਾਨੂੰ ਵੀ ਕਿਉਂਕਿ ਇਹ ਲੱਗਦਾ ਹੈ ਕਿ ਵਾਰਿਸ ਨਹੀਂ ਹੈ ਅੱਜ ਅਕਾਲੀ ਦਲ ਦੇ ਉਹ ਨਹੀਂ ਨਹੀਂ ਵਾਰਸ ਸੀ ਵੀ ਉਹ ਅਕਾਲੀ ਦਲ ਅਤੇ ਉਹ ਚੱਲਦੇ ਨਹੀਂ ਸੁਖਬੀਰ ਅਕਾਲੀ ਦਲ ਦਾ ਕੋਈ ਉਹਦੇ 'ਚ ਹੈ ਹੀ ਨਹੀਂ ਗਾ ਅਕਾਲੀ ਦਲ ਦਾ ਸੋ ਸੁਖਦੇਵ ਸਿੰਘ ਢੀਂਡਸਾ ਇਹ ਕਹਿ ਰਹੇ ਨੇ ਕਿ PM ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਿਸ ਸਾਡੇ ਨਾਲ ਨੇ ਸੁਖਦੇਵ ਸਿੰਘ ਢੀਂਡਸਾ ਇਹ ਕਹਿ ਰਹੇ ਨੇ ਕਿ PM ਨੇ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਿਸ ਸਾਡੇ ਨਾਲ ਨੇ ਅਤੇ ਉਹਨਾਂ ਨੇ ਕਿਹਾ ਕਿ ਸਰਦਾਰ ਬਾਦਲ ਤੋਂ ਬਾਅਦ ਮੈਂ ਸਭ ਤੋਂ ਸੀਨੀਅਰ ਲੀਡਰ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਠਜੋੜ ਦੀਆਂ ਸਾਰੀਆਂ ਗੱਲਾਂ ਬੇਬੁਨਿਆਦ ਸਨ ਤੇ ਉਹਨਾਂ ਨੇ ਕਿਹਾ ਕਿ PM ਨੇ ਜੋ ਕਿਹਾ ਉਸ ਮੁਤਾਬਿਕ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਵਾਰਿਸ ਉਹ ਸਾਨੂੰ ਮੰਨਦੇ ਨੇ ਸੁਖਦੇਵ ਸਿੰਘ ਢੀਂਡਸਾ ਸਾਫ਼ ਤੌਰ 'ਤੇ ਕਹਿੰਦੇ ਨਜ਼ਰ ਆਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਵਾਰਿਸ PM ਸਾਨੂੰ ਮੰਨਦੇ ਨੇ ਔਰ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਸਰਦਾਰ ਬਾਦਲ ਤੋਂ ਬਾਅਦ ਮੈਂ ਸਭ ਤੋਂ ਸੀਨੀਅਰ ਲੀਡਰ ਹਾਂ ਇਹ ਉਹਨਾਂ ਨੇ ਕਿਹਾ ਔਰ ਗਠਜੋੜ ਦੀਆਂ ਸਾਰੀਆਂ ਗੱਲਾਂ ਬੇਬੁਨਿਆਦ ਸਨ ਤੁਹਾਨੂੰ ਇਹ ਵੀ ਸੁਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰਧਾਨ ਮੰਤਰੀ ਨੇ NDA ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸ਼ਮੂਲੀਅਤ ਨੂੰ ਲੈ ਕੇ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਕਿਹਾ ਕੀ ਸੀ ਉਹ ਬਿਆਨ ਵੀ ਤੁਹਾਨੂੰ ਸੁਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ NDA के निर्माण में अडवाणी जी ने भी बहुत अहम भूमिका निभाई थी और वो आज भी हमारा मार्गदर्शन कर रहे हैं। हमारे प्रकाश सिंह बादल जी हों, बाला साहब ठाकरे जी हों, जॉर्ज फर्नांडिस जी हों, रामविलास पासवान जी हों, अजीत सिंह जी हो, शरद यादव जी हो, सभी ने अपनी अपनी तरह से NDO को मजबूती देने का काम किया। आज प्रकाश सिंह बादल जी और बाला साहब ठाकरे जी के सच्चे अनुयायी भी हमारे बीच में हैं। ਸਾਡੇ ਨਾਲ ਇਸ ਵੇਲੇ ਵਿਰਸਾ ਸਿੰਘ ਵਟੋਹਾ ਸਾਹਿਬ ਫੋਨਲਾਈਨ 'ਤੇ ਮੌਜੂਦ ਨੇ ਵਟੋਹਾ ਸਾਹਿਬ ਬਹੁਤ ਬਹੁਤ ਸਵਾਗਤ ਤੁਹਾਡਾ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਬਿਆਨ ਦਿੱਤਾ ਕਿ ਪ੍ਰਧਾਨ ਮੰਤਰੀ ਨੇ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਿਸ ਸਾਡੇ ਨਾਲ ਨੇ NDA ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀਨਿਧੀ ਉਸ ਮੀਟਿੰਗ ਵਿੱਚ ਨਹੀਂ ਸੀਗੇ ਸੁਖਦੇਵ ਸਿੰਘ ਢੀਂਡਸਾ ਉਸ ਮੀਟਿੰਗ ਵਿੱਚ ਸੀਗੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਲੀਡਰ ਹੋਣ ਦੇ ਨਾਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਬਾਅਦ ਸਭ ਤੋਂ ਸੀਨੀਅਰ ਲੀਡਰ ਮੈਂ ਹੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਕਿਸ ਤਰੀਕੇ ਦੇਖਦਾ ਚਲ ਤੁਸੀਂ ਸਵਾਲ ਲਈ ਚਲੋ ਰਲ ਮਿਲ ਕੇ ਜੀ ਹਾਂਜੀ ਢੀਂਡਸਾ ਸਾਹਿਬ ਨੇ ਕਹਿ ਤਾ ਚਲੋ ਸਤਿਕਾਰਯੋਗ ਨੇ ਸੀਨੀਅਰ ਨੇ ਇਹ ਚ ਕੋਈ ਦਰਾਵਾਂ ਨੀ ਬੜੀ ਵੱਡੀ ਦੇਣ ਉਹਨਾਂ ਦੀ ਜੀ ਅਕਾਲੀ ਦਲ ਨੂੰ ਅਕਾਲੀ ਦਲ ਨੇ ਵੀ ਉਹਨਾਂ ਨੂੰ ਬਹੁਤ ਮਾਣ ਦਿੱਤਾ ਆ ਇਹ ਚ ਇਹ ਵੀ ਕੋਈ ਦਰਾਵਾਂ ਨੀ ਗਿਆ ਜੀ ਪਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਜੋ ਉਹਨਾਂ ਦਾ ਅਸੂਲ ਆ ਉਹਦੇ ਤੇ ਖੜੋਤੇ ਨੇ ਔਰ ਉਹਦੇ ਤੇ ਇਸ ਕਰਕੇ ਖੜੋਤੇ ਨੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਜਮਾਤ ਹੈ ਤੇ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਮੋਹਰੀ ਹੋ ਕੇ ਰੋਲ ਨਿਭਾਉਂਦੀ ਰਹੀ ਚਾਹੇ ਅਸੀਂ ਗੱਠਜੋੜ ਦਾ ਹਿੱਸਾ ਵੀ ਰਹੇ ਚਾਹੇ ਸਾਡੀ ਉੱਥੇ ਕੋਈ ਸੁਣਵਾਈ ਹੋਈ ਕਿ ਨਹੀਂ ਹੋਈ ਪਰ ਅਸੀਂ ਪੰਜਾਬ ਦਾ ਆਪਦਾ ਡੰਕਾ ਵਜਾਉਂਦੇ ਰਹੇ ਤੇ ਜੇ ਢੀਂਡਸਾ ਸਾਹਿਬ ਹੋਰੀ ਉਹਨਾਂ ਸਾਰੇ ਅਸੂਲਾਂ ਨੂੰ ਉਹਨਾਂ ਸਿਧਾਂਤਾਂ ਨੂੰ ਛਿੱਕੇ ਟੰਗ ਕੇ ਤੇ ਕੇਵਲ ਦੇ ਕੇਵਲ ਉਹਨਾਂ ਦਾ ਇੱਕ ਨਗ ਵਧਾਉਣ ਵਾਸਤੇ ਚਲੇ ਗਏ ਨੇ ਜਾਂ ਉਹਨਾਂ ਨੇ ਆਪਣਾ ਇੱਕ ਨਗ ਵਧਾਉਣ ਦੀ ਖਾਤਰ ਜਾਂ ਗਿਣਤੀ ਵਧਾਉਣ ਦੀ ਖਾਤਰ ਸੱਦ ਲਿਆ ਤੇ ਸਾਨੂੰ ਕੀ ਇਹ 'ਚ ਸਾਡਾ ਕੀ ਜਾਂਦਾ ਆ ਦੂਜੀ ਰਹਿ ਗਈ ਗੱਲ ਇਹ 'ਚ ਕੋਈ ਦਰਾਵਾਂ ਨਹੀਂ ਕਿ ਢੀਂਡਸਾ ਸਾਹਿਬ ਬਹੁਤ ਸੀਨੀਅਰ ਨੇ ਪਰ ਜੇ ਅਕਾਲੀ ਦਲ 'ਚ ਸੀਨੀਅਰਿਟੀ ਦੀ ਗੱਲ ਕਰੋ ਫਿਲਹਾਲ ਤੇ ਫਿਰ ਭੁਪਿੰਦਰ ਸਾਹਿਬ ਇਹਨਾਂ ਤੋਂ ਵੀ ਸੀਨੀਅਰ ਨੇ
ਸਰਦਾਰ ਬਲਵਿੰਦਰ ਸਿੰਘ ਭੁੰਦੜ ਇਹਨਾਂ ਤੋਂ ਸੀਨੀਅਰ ਨੇ। ਔਰ ਰਹਿ ਗਈ ਗੱਲ ਕਿ ਢੀਂਡਸਾ ਸਾਹਿਬ ਦੇ ਅਜੇ ਮੇਰਾ ਖਿਆਲ ਕੋਈ 15-20 ਦਿਨ ਪੁਰਾਣੇ ਬਿਆਨ ਨੇ ਕਿ ਸਾਨੂੰ ਕੋਈ ਤਵੱਜੋ ਨਹੀਂ ਦਿੱਤੀ ਜਾ ਰਹੀ ਇਹ ਭਾਰਤੀ ਜਨਤਾ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਵੱਲੋਂ, ਕਿਉਂਕਿ ਅਸੀਂ ਬਹੁਤ ਕਮਜ਼ੋਰ ਹੈ, ਜੇ ਕਰੋਨਾ ਨਾ ਆਉਂਦਾ ਤੇ ਸ਼ਾਇਦ ਅਸੀਂ ਮਜ਼ਬੂਤ ਹੋ ਜਾਂਦੇ। ਉਹਨਾਂ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਜੇ ਕਰੋਨਾ ਆ ਗਿਆ ਤੇ ਕਰੋਨਾ ਦਾ ਸ਼ਿਕਾਰ ਢੀਂਡਸਾ ਸਾਹਿਬ ਵੀ ਹੋ ਗਏ ਤੇ ਜੇ ਹੁਣ ਕਰੋਨਾ ਦੇ ਸ਼ਿਕਾਰ ਲੋਕਾਂ ਨੂੰ ਮੋਦੀ ਸਾਹਿਬ ਚੁੱਕੀ ਫਿਰਦੇ ਤੇ ਸਾਡਾ ਕੀ ਜਾਂਦਾ ਜੀ। ਚਲੋ ਹਰਜੀਤ ਗਰੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਬੀਜੇਪੀ ਆਗੂ ਨੇ, ਉਹਨਾਂ ਨੂੰ ਵੀ ਅਸੀਂ ਇਸ ਚਰਚਾ ਵੀ ਨਾਲ ਜੋੜਦੇ ਹਾਂ। ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਵਿਰਸਾ ਸਿੰਘ ਬਲਟੋਹਾ ਸਾਹਿਬ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ। ਚਰਚਾ ਅਸੀਂ ਕਰ ਰਹੇ ਹਾਂ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਬਿਆਨ ਤੇ। ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਅੱਜ ਦਾਅਵਾ ਕੀਤਾ ਹੈ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਿਸ ਸਾਡੇ ਨਾਲ ਨੇ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਭ ਤੋਂ ਸੀਨੀਅਰ ਮੈਂ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਤੇ ਅਸੀਂ ਉਹਨਾਂ ਦੇ ਨਾਲ ਹਾਂ। ਅਸੀਂ ਤੁਹਾਡੇ ਕੋਲ ਜਾਣਨਾ ਚਾਹ ਰਹੇ ਹਾਂ ਕਿ ਬੀਜੇਪੀ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਿਸ ਨੇ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਆਗੂ ਨੇ, ਕਿਸ ਤਰੀਕੇ ਇਸ ਨੂੰ ਤੁਸੀਂ ਕਿਸ ਤਰੀਕੇ ਦੇਖਦੇ ਹੋ? ਦੇਖੋ ਇਹਦੇ 'ਚ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਨਾ ਜੀ, ਉਹ ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਆ ਤੇ ਢੀਂਡਸਾ ਸਾਹਿਬ ਬਹੁਤ ਲੰਬਾ ਸਮਾਂ ਬਾਦਲ ਸਾਹਿਬ ਦੇ ਇੱਕ ਸਹਿਯੋਗੀ ਦੇ ਰੂਪ 'ਚ ਰਹੇ ਨੇ ਔਰ ਬਾਦਲ ਸਾਹਿਬ ਦੀ ਵਿਚਾਰਧਾਰਾ ਨੂੰ ਵੀ ਪੂਰੀ ਤਰ੍ਹਾਂ ਮੰਨਦੇ ਨੇ ਬਾਕੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੋਕ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੈਸ਼ਨਲਿਸਟ ਸੀਗੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇਸ਼ ਦੀ ਏਕਤਾ ਅਖੰਡਤਾ 'ਚ ਵਿਸ਼ਵਾਸ ਰੱਖਦੇ ਸੀ ਤੇ ਇਸ ਕਰਕੇ ਉਹ ਉਹਨਾਂ ਦਾ ਜਿਹੜੀ ਵਿਚਾਰਧਾਰਾ, ਉਹਨਾਂ ਦੇ ਜਿਹੜੇ ਪੈਰੋਕਾਰ ਨੇ, ਉਹਨਾਂ ਦਾ ਰਹਿਣਾ ਬਹੁਤ ਜ਼ਰੂਰੀ ਹੈ। ਤਾਂ ਉਹ ਇੱਕਜੁੱਟ ਹੋ ਕੇ ਰਹਿਣਗੇ ਤਾਂ ਜਿਵੇਂ ਢੀਂਡਸਾ ਸਾਹਿਬ ਇਸ ਵੇਲੇ ਸਭ ਤੋਂ ਸੀਨੀਅਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਹਨਾਂ ਦੀ ਲੀਡਰਸ਼ਿਪ 'ਚ ਨਾਲ ਲੱਗਣ ਔਰ ਅਸੀਂ ਮਿਲ ਕੇ ਪੰਜਾਬ ਦਾ ਵਿਕਾਸ ਕਰੀਏ। ਜੋ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਸੀ ਉਹ ਚਾਹੁੰਦੇ ਸੀ, ਅਸੀਂ ਵੀ ਇਹ ਚਾਹੁੰਦੇ ਹਾਂ ਤੇ ਉਹ ਹੁਣ ਕਿੰਨਾ ਕੁ ਮਿਲਦੇ ਨੇ, ਕਿੰਨਾ ਕੁ ਆਪਸ 'ਚ ਸਾਰੇ ਇਕੱਠੇ ਹੁੰਦੇ ਆ, ਉਸ 'ਤੇ ਡਿਪੈਂਡ ਕਰੇਗਾ। ਪਰ ਭਾਰਤੀ ਜਨਤਾ ਪਾਰਟੀ ਦੀ, ਸਾਡੇ ਪ੍ਰਧਾਨ ਮੰਤਰੀ ਜੀ ਦੀ ਇੱਛਾ ਹੈਗੀ ਆ ਕਿ ਢੀਂਡਸਾ ਜੀ ਸੀਨੀਅਰ ਹੋਣ ਕਰਕੇ ਉਹਨਾਂ ਦੀ ਲੀਡਰਸ਼ਿਪ 'ਚ ਸਾਰੇ ਇਕੱਠੇ ਹੋ ਜਾਣ। ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅਨੁਯਾਈ ਹੈ ਜਾਂ ਨਹੀਂ ਹੈ, ਐਵੇਂ ਆਪਾਂ ਪ੍ਰਧਾਨ ਮੰਤਰੀ ਨੂੰ ਕੰਟਰੋਵਰਸੀ 'ਚ ਪਾਈਏ, ਉਹ ਗੱਲ ਨਹੀਂ ਹੈ। ਅਸੀਂ ਤਾਂ ਅੱਜ ਵੀ ਇਹ ਕਹਿੰਦੇ ਹਾਂ ਵੀ ਜਿਹਨੇ ਜਿਹਨੇ ਵੀ ਆਉਣਾ ਹੋਵੇ, ਢੀਂਡਸਾ ਜੀ ਜਿਹੜੇ ਸੀਨੀਅਰ ਨੇ ਸਾਰਿਆਂ 'ਚ, ਉਹਨਾਂ ਦੀ ਲੀਡਰਸ਼ਿਪ ਸਾਰੇ ਇਕੱਠੇ ਹੋ ਸਕਦੇ ਆ। ਕੋਈ ਕਿਸੇ ਇੱਕ ਨੂੰ ਤਾਂ ਅੱਗੇ ਲਾਉਣਾ ਹੀ ਹੁੰਦਾ ਨਾ, ਤੇ ਬਾਕੀ ਤਾਂ ਕੰਮ ਤਾਂ ਸਾਰਿਆਂ ਨੇ ਕਰਨਾ, ਸਭ ਨੇ ਮਿਲ ਕੇ ਚਲਾਉਣਾ ਹੁੰਦਾ, ਇਹੀ ਪੱਤੀ ਹੈ ਇਹਦੀ ਸੰਗਠਨ ਦੀ। ਤਾਂ ਇਸ ਕਰਕੇ ਉਹਦੇ 'ਚ ਉਹ ਸਾਰੇ ਇਕੱਠੇ ਹੋ ਜਾਣ ਤੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਅਸੀਂ ਚੋਣਾਂ ਲੜੀਏ ਤੇ ਇਕੱਠੇ ਹੋਈਏ ਤੇ ਪੰਜਾਬ ਦਾ ਵਿਕਾਸ ਕਰੀਏ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰੀਏ, ਜਿਸ ਤਰ੍ਹਾਂ ਪਹਿਲਾਂ ਬਾਦਲ ਸਾਹਿਬ ਨੇ ਕੀਤਾ। ਜੇ ਉਸ ਵੇਲੇ ਬਾਦਲ ਸਾਹਿਬ ਤੇ ਵਾਜਪਾਈ ਜੀ ਦੀ ਜੋੜੀ ਨਾ ਹੁੰਦੀ ਤਾਂ ਦੇਸ਼ ਦੇ ਅੰਦਰ ਸਿੱਖਾਂ ਨੂੰ ਸਭ ਜਗ੍ਹਾ ਰੋਕਦੇ ਸੀ, ਪੰਜਾਬੀਆਂ ਨੂੰ ਵੀ ਅਪਮਾਨਿਤ ਕਰਦੇ ਸੀ, ਤੇ ਉਹ ਜੋੜੀ ਨੇ ਦੁਬਾਰਾ ਮਾਨ ਤੇ ਸਨਮਾਨ ਬਹਾਲ ਕੀਤਾ ਔਰ ਪੰਜਾਬ ਨੂੰ ਦੇਸ਼ ਦੀ ਮੁੱਖ ਧਾਰਾ ਨਾਲ ਜੋੜ ਕੇ ਰੱਖਿਆ। ਇਸ ਲਈ ਹੁਣ ਵੀ ਅਕਾਲੀ ਦਲ ਉਸੇ ਤਰ੍ਹਾਂ ਰਹੇ ਔਰ ਅਸੀਂ ਸਭ ਕਰੀਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਗਠਬੰਧਨ ਤੋੜਿਆ ਸਾਡੇ ਨਾਲੋਂ ਦੂਰੀ ਕੀਤੀ, ਅਸੀਂ ਤਾਂ ਨੀ ਉਹਨਾਂ ਨੂੰ ਛੱਡਿਆ। ਤੇ ਇਸ ਕਰਕੇ ਜਿਹੜੇ ਬਾਦਲ ਸਾਹਿਬ ਦੀ ਸੋਚ ਨੂੰ ਮੰਨਦੇ ਉਹ ਢੀਂਡਸਾ ਜੀ ਦੀ ਲੀਡਰਸ਼ਿਪ ਸੀਨੀਅਰ ਹੋਣ ਦੀ ਵਜ੍ਹਾ ਕਰਕੇ ਇਕੱਠੇ ਹੋ ਸਕਦੇ ਆ ਤੇ ਅਸੀਂ ਸਾਰੇ ਮਿਲ ਕੇ ਕੰਮ ਕਰ ਸਕਦੇ ਹਾਂ। ਇਹ ਕਿਹਾ ਹੈਗਾ, ਇਹ ਉਸ ਗੱਲ ਨੂੰ ਇਸ ਤਰ੍ਹਾਂ ਨਾ ਲਓ ਕਿ ਉਹ ਕੋਈ ਇਹਨਾਂ ਨੂੰ ਕਹਿੰਦੇ ਕਿ ਬਗਾਵਤ ਕਰਦੇ ਹੋ ਜਾਂ ਆਹ ਕਰਦੇ ਹੋ ਜਾਂ ਸੁਖਬੀਰ ਸਿੰਘ ਬਾਦਲ ਨੂੰ ਕੋਈ ਬੁਰਾ ਕਿਹਾ, ਉਹ ਨਹੀਂ ਕਿਹਾ ਹੈ ਔਰ ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੇ ਕਮੈਂਟਸ ਕਰਨਾ ਚਾਹੁੰਦੇ ਹਾਂ। ਜਦੋਂ ਆਪਸ 'ਚ ਪ੍ਰੇਮ ਵਧਾਉਣਾ ਹੋਵੇ, ਆਪਸ 'ਚ ਮਿਲਣਾ ਹੋਵੇ, ਫਿਰ ਇੱਦਾਂ ਦੀਆਂ ਗੱਲਾਂ ਕੜਵਾਹਟ ਵਾਲੀਆਂ ਨਹੀਂ ਕਰੀਦੀਆਂ, ਨਹੀਂ ਕਰਨੀਆਂ ਚਾਹੀਦੀਆਂ। ਵਲਟੋਆ ਸਾਹਿਬ, ਇਹ ਪ੍ਰੇਮ ਵਧਾਉਣ ਦੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਇਹ ਪਾਰਟੀ ਦੇ ਅੰਦਰ ਵੀ ਹੋ ਰਹੀਆਂ ਨੇ ਕਿ ਇਹ ਪਿਆਰ ਵਧਾ ਲਿਆ ਜਾਵੇ, 9 ਮਾਸ ਦਾ ਰਿਸ਼ਤਾ ਜਿਹੜਾ ਹੈਗਾ ਉਸਨੂੰ ਫਿਰ ਜੋੜ ਲਿਆ ਜਾਵੇ? ਦੇਖੋ ਅਸੀਂ ਤੇ ਦੇਖੋ ਸਾਡਾ ਇੱਕ ਅਸੂਲ ਹੈ ਜੀ ਸ਼੍ਰੋਮਣੀ ਅਕਾਲੀ ਦਲ ਦਾ, ਅਸੀਂ ਕੋਈ ਰਾਜਨੀਤੀ ਵਾਸਤੇ ਜਾਂ ਸੱਤਾ ਵਾਸਤੇ, ਮਤਲਬ ਰਾਜਨੀਤੀ ਵਾਸਤੇ ਜ਼ਰੂਰ ਹੈ ਪਰ ਅਸੀਂ ਕਦੇ ਸੱਤਾ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਹੋਣ 'ਚ ਨਹੀਂ ਸੀ ਆਇਆ ਜੀ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਤੇ ਖਾਸ ਕਰਕੇ ਇਸ ਖਿੱਤੇ ਦੀ ਰਖਵਾਲੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਸਾਡੇ ਵੱਡ ਵਡੇਰਿਆਂ ਨੇ ਜਿਹੜਾ ਹੋਂਦ ਵਾਸਤੇ ਲਿਆਂਦਾ ਸੀਗਾ ਔਰ ਇਹ 'ਚ ਕੋਈ ਦਰਾਵਾਂ ਨਹੀਂ ਗਿਆ ਕਿ ਅਸੀਂ ਗੱਠਜੋੜ ਦਾ ਹਿੱਸਾ ਰਹੇ ਤੇ ਗੱਠਜੋੜ ਦੇ
ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਪੰਜਾਬ ਦੇ ਨਾਲ ਧੱਕੇ ਹੋਏ ਜਾਂ ਕਹਿ ਲਈਏ ਕਿ ਅੱਜ ਵੀ ਬੇਇਨਸਾਫੀ ਤੇ ਬੰਦੀ ਸਿੰਘਾਂ ਨੂੰ ਲੈ ਕੇ ਹੈ ਤੇ ਚਾਹੇ ਉਸ ਸਮੇਂ ਕਾਲੇ ਕਾਨੂੰਨਾਂ ਨੂੰ ਲੈ ਕੇ ਸੀਗਾ ਤੇ ਜਿਹੜੇ ਸਾਡੇ ਮੇਰੇ ਬਹੁਤ ਸਤਿਕਾਰਯੋਗ ਨੇ ਮੇਰਾ ਬਹੁਤ ਪਿਆਰ ਹੈ ਗਰੇਵਾਲ ਸਾਹਿਬ ਨਾਲ ਹਰਜੀਤ ਸੋਹਰਾ ਨਾਲ ਇਹ ਵੀ ਉਦੋਂ ਕਹਿੰਦੇ ਸੀ ਕਿ ਇਹ ਤੇ ਮੁਮਕਿਨ ਹੀ ਨਹੀਂ ਗਾ ਤੇ ਮੋਦੀ ਸਾਹਿਬ ਨੇ ਸਾਡੀ ਨਾ ਮੰਨੀ ਇਹਨਾਂ ਦੀ ਨਾ ਮੰਨੀ ਕਿਸੇ ਦੀ ਨਾ ਮੰਨੀ ਤੇ ਰਾਤੋ ਰਾਤ ਹੀ ਆਣ ਕੇ ਸਵੇਰੇ ਤੜਕੇ ਉੱਠ ਕੇ ਮੰਗ ਕੇ ਮਾਫ਼ੀ ਗਲਤੀ ਹੋ ਗਈ ਤੇ ਕਾਲੇ ਕਾਨੂੰਨ ਵਾਪਸ ਲੈ ਲਏ ਜੇ ਸਾਡੇ ਕਹਿਣ ਤੇ ਲੈ ਲੈਂਦੇ ਵਾਪਸ ਸਾਡੀ ਵੀ ਰਹਿ ਆ ਜਾਂਦੀ ਕਿਸਾਨਾਂ ਦੀ ਪਾਰਟੀ ਸੀਗੀ ਪੰਜਾਬੀਆਂ ਦੀ ਇੱਕ ਖੇਤਰੀ ਪਾਰਟੀ ਸੀਗੀ ਪੰਜਾਬ ਦੇ ਵਿੱਚ ਐਜੀਟੇਸ਼ਨ ਉੱਠੀ ਸੀ ਤੇ ਕਿਹਦਾ ਮਾਣ ਵਧਣਾ ਸੀਗਾ ਪ੍ਰਧਾਨ ਮੰਤਰੀ ਸਾਹਿਬ ਦਾ ਵਧਣਾ ਸੀ ਨਾ ਤੇ ਸਾਨੂੰ ਉਸ ਕਰਕੇ ਪਾਰਟੀ ਛੱਡਣੀ ਪਈ ਗੜਚੜ ਛੱਡਣਾ ਪਿਆ ਹੁਣ ਵੀ ਜਿਹੜਾ ਸਾਡਾ ਆ ਸਾਡੀਆਂ ਕੁਛ ਮੰਗਾਂ ਨੇ ਜੇ ਪੰਜਾਬ ਦੇ ਕੋਈ ਉਹ ਮਸਲੇ ਹੱਲ ਕਰਦੇ ਨੇ ਜਾਂ ਪੰਥ ਦੇ ਮਸਲੇ ਹੱਲ ਕਰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਕਰਦੇ ਨੇ 33-33 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ ਅੱਜ ਵੀ ਫਾਂਸੀ ਜਿਹੜੀ ਹੈ ਸੁਪਰੀਮ ਕੋਰਟ ਨੇ ਕਿਹਾ ਤੁਸੀਂ ਫੈਸਲਾ ਕਰੋ ਤੇ 16 ਸਾਲਾਂ ਤੋਂ ਫਾਂਸੀ ਵਾਲੀ ਚੱਕੀ 'ਚ ਬੰਦ ਬੈਠਾ ਤੇ 28 ਸਾਲਾਂ ਤੋਂ ਜੇਲ੍ਹ 'ਚ ਬੈਠਾ ਭਾਈ ਰਾਜਵਾਣਾ ਤੇ ਜਿਹੜਾ ਕੇਜਰੀਵਾਲ ਸਾਹਿਬ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਭੁੱਲਰ ਦੀ ਫਾਈਲ ਨੱਪ ਕੇ ਬੈਠੇ ਆ ਬਾਕੀ ਬੰਦੀ ਸਿੰਘ ਜੇਲ੍ਹਾਂ 'ਚ ਜੇ ਤਿਹਾੜ 'ਚ ਭਾਈ ਜਗਤਾਰ ਸਿੰਘ ਹਵਾਰਾ ਤੇ ਜਗਤਾਰ ਸਿੰਘ ਤਾਰਾ ਦੇ ਪਰਮਜੀਤ ਸਿੰਘ ਭੋਰਾ ਵਰਗੇ ਬੈਠੇ ਨੇ ਭਾਈ ਸ਼ਮਸ਼ੇਰ ਸਿੰਘ ਵਰਗੇ ਬੈਠੇ ਨੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਨੇ ਪੰਥਕ ਤੇ ਪੰਜਾਬ ਦੀਆਂ ਨੇ ਜੇ ਸਾਨੂੰ ਉਸ ਪਾਸੇ ਨੂੰ ਅੱਗੇ ਵਧਦੇ ਆ ਉਸ ਤੋਂ ਬਾਅਦ ਵਿਚਾਰਿਆ ਜਾ ਸਕਦਾ ਪਰ ਦੇਖੋ ਜੇ ਮਤਲਬ ਇਹ ਕੋਈ ਅਸੀਂ ਕੋਈ ਗੱਠਜੋੜ ਲਈ ਨਾ ਤੇ ਕਾਹਲੇ ਆ ਤੇ ਨਾ ਹੀ ਗੱਠਜੋੜ ਲਈ ਸੱਦਾ ਦਿੱਤਾ ਆ ਸਾਡਾ ਗੱਠਜੋੜ ਇਸ ਵੇਲੇ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਨਾਲ ਵਧੀਆ ਆ ਬਹੁਤ ਵਧੀਆ ਆ ਪੰਜਾਬ ਦੀ ਰਲ ਕੇ ਸੇਵਾ ਕਰਾਂਗੇ ਰਲ ਕੇ ਸੇਵਾ ਕਰਾਂਗੇ ਜਿਹੜੀ ਇਹਨਾਂ ਨੇ ਗੱਲ ਕੀਤੀ ਮੈਂ ਤਾਂ ਮੁੱਦਿਆਂ ਦੀ ਗੱਲ ਕਰਦਾ ਔਰ ਦੂਸਰੀ ਗੱਲ ਜਿਹੜੀ ਹੈ ਜਿਹੜੀ ਢੀਂਡਸਲ ਸਾਹਿਬ ਦੀ ਗੱਲ ਕਰਦੇ ਆ ਕਿ ਪੀਐਮ ਮੋਦੀ ਨੇ ਇਹ ਕਿਹਾ ਕਿ ਉਹਨਾਂ ਦੀ ਅਗਵਾਈ ਦੇ ਥੱਲੇ ਇਕੱਠੇ ਹੋ ਜਾਣ ਲੈ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਢੀਂਡਸਾ ਸਾਹਿਬ ਸਿਰਫ ਅੱਜ ਇੰਨਾ ਬਿਆਨ ਦੇ ਦੇਣ ਕਿ ਮੈਂ ਆਪਣੇ ਪੁੱਤ ਨੂੰ ਆਜ਼ਾਦ ਕਰਦਾ ਕਿ ਉਹ ਆਜ਼ਾਦਾਨਾ ਤੌਰ ਤੇ ਆਪਦਾ ਰਾਜਨੀਤਿਕ ਫੈਸਲਾ ਲੈ ਲਵੇ ਜੇ ਸ਼ਾਮਾਂ ਤੱਕ ਉਹ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਸੱਜੇ ਖੱਬੇ ਨਹੀਂ ਬੈਠਾ ਹੋਵੇ ਦਾਦਾ ਦੇ ਜੇ ਸ਼੍ਰੋਮਣੀ ਅਕਾਲੀ ਦਲ ਕੀ ਉਸ ਤਰੀਕੇ ਦਾ ਸਟੈਂਡ ਲੈਣ ਦੇ ਬਾਰੇ ਵੀ ਸੋਚ ਰਹੇ ਕਿ ਅਸੀਂ ਡਿਕਲੇਅਰ ਕਰ ਦਈਏ ਓਪਨਲੀ ਡਿਕਲੇਅਰ ਕਰ ਦਈਏ ਮੈਂ ਕਿਹਾ ਜੀ ਮੋਟੀ ਜੀ ਗੱਲ ਅਸੀਂ ਕਿਸੇ ਗੱਠਜੋੜ ਦਾ ਹਿੱਸਾ ਨਹੀਂ ਮੈਂ ਤਾਂ ਵੈਸੇ ਪੰਜਾਬ ਦੀਆਂ ਮੰਗਾਂ ਦੀ ਤੇ ਪੰਥ ਦੀਆਂ ਮੰਗਾਂ ਦੀ ਗੱਲ ਕੀਤੀ ਹੈ ਉਹ ਸਾਡੀਆਂ ਕੋਈ ਸੁਣਦਾ ਨਹੀਂ ਗਾ ਤੇ ਨਾ ਹੀ ਗੱਠਜੋੜ ਦਾ ਸੱਦਾ ਦਿੰਦੇ ਹਾਂ ਤੇ ਨਾ ਗੱਠਜੋੜ ਦਾ ਹਿੱਸਾ ਬਣੇ ਹਾਂ ਤੇ ਨਾ ਅਸੀਂ ਬਣਨਾ ਆ ਸਾਡਾ ਗੱਠਜੋੜ ਜਿਹੜਾ ਹੈਗਾ ਬਹੁਜਨ ਸਮਾਜ ਪਾਰਟੀ ਦੇ ਨਾਲ ਆ ਮੈਂ ਤਾਂ ਤੁਹਾਡੀ ਗੱਲ ਤੋਂ ਜੇ ਚੱਲਦੀ ਤੋਂ ਗੱਲ ਕੀਤੀ ਅਸੀਂ ਤੇ ਪੰਥ ਤੇ ਪੰਜਾਬ ਸਾਨੂੰ ਪਹਿਲੋਂ ਪਿਆਰਾ ਆ ਬਾਕੀ ਗੱਲਾਂ ਸਭ ਬਾਅਦ ਚ ਨੇ ਫਾਈਨਲ ਕਮੈਂਟ ਲੈ ਲੈਣੇ ਗਰੇਵਾਲ ਸਾਹਿਬ ਪ੍ਰੇਮ ਪਿਆਰ ਵਧੇਗਾ ਇਸ ਤਲਖੀ ਦੇ ਵਿਚਾਲੇ ਨਹੀਂ ਗੱਲ ਇਹ ਆ ਕਿ ਅਸੀਂ ਤਾਂ ਢੀਂਡਸਾ ਸਾਹਿਬ ਨਾਲ ਸਾਡਾ ਗਠਬੰਧਨ ਆ ਜਿਸ ਤਰ੍ਹਾਂ ਇਹਨਾਂ ਦਾ ਬੀਐਸਪੀ ਨਾਲ ਆ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਵੀ ਜਿਹੜੇ ਜਿਹੜੇ ਵੀ ਇਸ ਗਠਬੰਧਨ ਦਾ ਹਿੱਸਾ ਬਣਨਾ ਚਾਹੁੰਦੇ ਆ ਪੰਜਾਬ ਦੀ ਭਾਈਚਾਰਕ ਸਾਂਝ ਤੇ ਪੰਜਾਬ ਦੀ ਮਜ਼ਬੂਤੀ ਤੇ ਵਿਕਾਸ ਚਾਹੁੰਦੇ ਆ ਉਹ ਢੀਂਡਸਾ ਸਾਹਿਬ ਦੀ ਲੀਡਰਸ਼ਿਪ ਚਾਹ ਸਕਦੇ ਆ ਸਾਰੇ ਉਹ ਕਿਹਾ ਹੈਗਾ ਉਹ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਕਰੀਬੀ ਸਹਿਯੋਗੀ ਰਹੇ ਆ ਔਰ ਬਹੁਤ ਸਾਲਾਂ ਬੱਧੀ ਰਹੇ ਆ ਔਰ ਬਹੁਤ ਸੀਨੀਅਰ ਨੇ ਅੱਜ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਨੂੰ ਉਹ ਮੰਨਦੇ ਆ ਉਸ ਤੇ ਪਹਿਰਾ ਦੇ ਰਹੇ ਆ ਤੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਨੂੰ ਮੰਨਦੇ ਹੋਣ ਔਰ ਮਜ਼ਬੂਤੀ ਕਰਨਾ ਚਾਹੁੰਦੇ ਹੋਣ ਪੰਜਾਬ ਦਾ ਵਿਕਾਸ ਚਾਹੁੰਦੇ ਹੋਣ ਢੀਂਡਸਾ ਸਾਹਿਬ ਦੀ ਲੀਡਰਸ਼ਿਪ ਚਾਹ ਜਾਣ ਸਾਡਾ ਤਾਂ ਗਠਬੰਧਨ ਹੈਗਾ ਹੀ ਆ ਉਹਨਾਂ ਨਾਲ ਉਹਦੇ 'ਚ ਕੋਈ ਦੁਬਾਰਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ ਠੀਕ ਹੈ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਵਲਟੋ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ ਸੋ ਦੋਵੇਂ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਵੀ ਤੇ ਬੀਜੇਪੀ ਦੇ ਵੀ ਦੋਵੇਂ ਲੀਡਰ ਆਪੋ ਆਪਣਾ ਪੱਖ ਰੱਖ ਵੀ ਰਹੇ ਨੇ ਪ੍ਰੇਮ ਪਿਆਰ ਵਧਾਉਣ ਦੀ ਗੱਲ ਵੀ ਹੋ ਰਹੀ ਹੈ ਪਰ ਇਸ ਸਭ ਦੇ ਵਿਚਾਲੇ ਚਰਚਾ ਇਸ ਗੱਲ ਨੂੰ ਲੈ ਕੇ ਹੈ ਜਿਸ ਤਰੀਕੇ ਹਰਜੀਤ ਸਿੰਘ ਗਰੇਵਾਲ ਕਹਿ ਰਹੇ ਸੀ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਆਉਣਾ ਤਾਂ ਉਹ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਆ ਜਾਣ ਜਿਹੜਾ ਓਪਨਲੀ ਕਿਤੇ ਨਾ ਕਿਤੇ ਇੱਕ ਬਹੁਤ ਸਿੱਧਾ ਜਿਹਾ ਇੱਕ ਸੁਨੇਹਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਨਹੀਂ ਸੁਖਦੇਵ ਸਿੰਘ ਢੀਂਡਸਾ ਦੀ ਪ੍ਰਧਾਨਗੀ ਦੇ ਹੇਠ ਜੇਕਰ ਆਉਣਾ ਚਾਹੁੰਦੇ ਨੇ ਅਕਾਲੀ ਲੀਡਰ ਅਸੀਂ ਉਹਨਾਂ ਦਾ ਵੈਲਕਮ ਕਰਾਂਗੇ ਪ੍ਰੇਮ ਪਿਆਰ ਅਸੀਂ ਵਧਾਉਣਾ ਚਾਹੁੰਦੇ ਹਾਂ ਅਕਾਲੀ ਦਲ ਕੁਝ ਇੱਕ ਮਸਲੇ ਜਿਹੜੇ ਪੁਰਾਣੇ ਪਹਿਲਾਂ ਤੋਂ ਹੀ ਚੁੱਕਦਾ ਆ ਰਿਹਾ ਲਗਾਤਾਰ ਉਹਨਾਂ 'ਤੇ ਹੀ ਸਟੈਂਡ ਕਰ ਰਿਹਾ ਔਰ ਸਾਫ਼ ਕਹਿਤਾ ਅਕਾਲੀ ਦਲ ਨੇ ਕਿ ਅਸੀਂ ਨਾ ਤਾਂ ਗਠਜੋੜ ਦਾ ਹਿੱਸਾ ਹੈਗੇ ਹਾਂ ਨਾ ਹੋਵਾਂਗੇ ਫਿਲਹਾਲ ਦੀ ਘੜੀ ਵਿਰਸਾ ਸਿੰਘ ਵਲਟੋਹਾ ਇਹ ਕਹਿੰਦੇ ਨਜ਼ਰ ਆਏ ਨੇ